हाँ जी वेलकम जी आप सब का पंजाबी मिशन चैनल के उत्ते सब वीर भैन बजुर्गों का बहुत बहुत स्वागत है जी। जिस तरह आप सबनों पता है जी आप वास्ते लेके आए खबर तो लैके हाजिर हैं अज की नवी अपडेट्स गल करेंगे जी। आप 19 सितंबर की दिखते हैं जी कुछ नवी ताज़ी अपडेट्स तो स्टार्ट कर दें जी। वीडियो में शुरू तो लैके एंड तक पूरी देखो तक सारी इनफॉर्मेशन जी तुम मिल जाए। सो सब तो पहला एक नवी इनफॉर्मेशन जी आ रही है जी कॉन्ट्रैक्ट को लैके जो लोग स्मार्ट वर्किंग करते हैं उन्होंने कॉन्ट्रैक्ट को लैके तो वह तुम आप इनफॉर्मेशन दें। इस तो अलावा कई होर इनफॉर्मेशन जीडिया नवी बारे तुम्हें आप दसेंगे तो वीडियो पूरी एंड तक जरूर देखियो। सब तो पहला जिदा कि भी तुम्हें पता भी स्मार्ट वर्किंग जोड़े लोग करते हैं यानी कि जोड़े घर तो लैके घर रह के अपना काम करते सारा काम करते हैं उन्हों का इस बीमारी के कारण काफ़ी जरा होर ज़्यादा इस जगे ज़्यादा बधाया गया स्मार्ट वर्किंग का काम। तो हूँ जोड़ा जो कि पांडेमी है जोड़ा जी बीमारी है यदा असर घट रहा लगातार दुनिया के पर जी स्मार्ट वर्किंग है जी हले भी जी लोग करना पसंद कर रहे हैं तो इनू जो आने वाले फ्यूचर के स्मार्ट वर्किंग जी है ज़्यादा इनू जोड़ा आगे जोड़ा आगे ज़्यादा इनू जी पॉपुलरिटी जी मिल रही है लगातार। तो इस वक्त तकरीबन जेकर आप गल करिए इटली तो तकरीबन 32 लाख बंदा ऐसा है जो डिपेंडेंट पब्लिक जो कि पब्लिक सैक्टर के काम करते हैं जिड़े कि अपने घर तो ही काम कर रहे हैं इन्होंने दिनों के। तो फिलहाल जो रूल जोड़े पुराने लगे हुए जी सेम उ रूल जो चलते पे इन वास्ते तो यदा कि तुम्हें पता भी अपनी इटली में एमरजेंसी लगी है जी 31 दिसंबर 2021 तक लगी हुई है तो उस तो बाद एमरजेंसी जी खत्म करती जानी है जेकर आप गल करिए फिलहाल जो हम जो देख रहे तो लगी हुई इन्होंने हिसाब के नाल तो इस बाद जिन्हें भी ऑफिस है अपने जो बंदे है जिन्होंने नवा जो काम है ऑर्गनाइज़ करना पैना है। तो ये दसिया गया भी जो तकरीबन 15% तक जी स्मार्ट वर्किंग जी मुड़ के भी जी की जानी है पर जे इतने के मिनिस्टर आ मिनिस्टर आया ब्रू नेता उन्होंने वालों एक नवी जी चीज़ जन दसिया गया है उन्होंने कहा भी जो काम है जिन्होंने 3 हिस्से डिवाइड किया जाना है जो टाइम है टेंपो आ उन्होंने 3 फाशे डिवाइड किया जाना है ओपेरेटिवा कॉन्टैक्टेबिलिटी तो इन ओपेरेटिबिलिटी जो है इन 3 पासे डिवाइड किया जाना। तो बाकी जो लोग स्मार्ट वर्किंग करते हैं जी उन्होंने वास्ते आने वाले समय के स्मार्ट वर्किंग करनी होर ईजी करती जानी है जिन्हें खासकर जो बच्चे उन्होंने उम्र 3 साल तो घट है जहाँ घर कोई डिसेबल बच्चा आ या फिर वो आप ही डिसेबल है उन्होंने कोई प्रॉब्लम है इस करके वो जो बंदे जो आने वाले समय के भी अपने जोड़े है स्मार्ट वर्किंग कर सकते हैं। तो इस दे जो नवा हम एक नवा जो कह सकते ऑर्डिनेंस जो बहुत जल्द आ जाना है बुधवार जुवी की जी अगला आना है हफ्ता ये नवी जी इनकाउंटर की जानी है आरान की सिंधाकाथी की जिद नवे डिसीजन जोड़े ले जाने हैं। तो यह जो नवा जो कॉन्ट्रैक्ट की आपको दस के हटे हैं 3 फाशे डिवाइड किया जाना है जी ये जो नवा ये उत्ते जो हम इस वक्त गलबात चल रही है तो ये हूँ जो नवा इनफॉर्मेशन जो आप मिलेगी तो पर भी आप इनफॉर्मेशन जी पक्का दे देवे भी अगर इन्हों का बुधवार या वीरवार तक की फैसला यदा आता है। इस तो अलावा गल करिए जी एक होर इनफॉर्मेशन की जी कि अपनी आ रही हैगी सिनेमा लैके थिएटर्स लैके स्टेडियम इन्हों लैके इन्हों की कपैसिटी जी बढ़ाने की हम जी कोशिश कर रहे हैं तो इन्ह की कपैसिटी जी जी कह रहे भी 80% तक इन्हों की कपैसिटी हम करती जाए क्योंकि काफ़ी चिर इन्हों की कपैसिटी जी काफ़ी घट रखी हुई है तो इन बारे जी बढ़ाने की सरकार हम सोच रही है। तो आने वाले समय के जी नवा जो दिक्कत तो जो लिखा गया ग्रीन पास जी आप पूरी इनफॉर्मेशन दिती हुई है वह नवी जी चीज़ें ऐड कर सकते हैं भी जी सिनेमा जोड़े आ जी थिएटर्स इन्हों जो होर अगे इन्हों की जी कैपैसिटी है बढ़ाती जाए पर फिलहाल हले तक ये बारे गलबात जी चलती पी है। इस तो बाद गल करिए जी एक होर इंपोर्टेंट जानकारी की जी की हैगी सुजुर्न लैके आ सुर जिदा कि तुम सारे पता भी जो भी बंदा कोई अपना सहयोग में लेंदा आ जो आप अपना मैसेज सहयोग अपलाई करी दी है उस वक्त तुम जो टेस्ट देने पेंदे आ टेस्ट के लैवल होंगे A1 B1 डिपेंड कर तुम कि लैवल दे पेपर दे रहे हैं तुम कि सहयोग में ले रहे हैं तुम कि अपनी जो सिटीजनशिप अपलाई की तुम्हें जो होर लैवल टेस्ट देना पैंता जेकर कार तो लेने तुम्हें जो टेस्ट देना पैंता क्लीयर करना पैंता पहले लैंगुएज का तो जेकर हूँ जो जिन्हों कारता कह दें या फिर इलिमिता तो जी होंगी है वो वास्ते जो पेपर देना पैंता जो A2 लैवल का पेपर होंगे सुजुर्न का बेसिकली जिन्होंने नहीं पता A2 की होंगे A2 जो एक पेपर होंगे लैंगुएज का टेस्ट होंगे आ जेकर अपनी परमिश सुजुर्न वीरू लैनी है तुम अपनी पक्की जी सुजुर्न अपलाई करनी है उस तो पहले तुम्हें जी A2 लैवल का बोली का सर्टिफिकेट लैंगुएज का क्लीयर करना पैना है। ये बारे आप पहला भी इनफॉर्मेशन दस चुके हैं साढ़े एक असं वीडियो अपलोड की थी आई थिंक कई महीने पहला जिद सुजुर्न के बारे पूरी इनफॉर्मेशन आप दसी सी जब आप सारी डिटेल दसिया भी किड़े लैवल का टेस्ट तुम कदों सुजुर्न से करना पैंता है। इस तो अलावा सो जिहड़े वीरो नवी जी इनफॉर्मेशन वो यही है भी सुजुर्न जो पेपर जो होंगे है अजक जो ऑनलाइन वैबसाइट्स के उत्ते जो पेपर ये फेक भी बन जाते हैं क्योंकि ऑनलाइन अजक जो सारा कुछ फेक भी आ तो रियल भी आ
ਜਿਹੜਾ ਔਨਲਾਈਨ ਹੈ ਜਿਹੜਾ ਇੱਕ ਦੁਨੀਆ ਜਿਹੜੀ ਹੈ ਇਹਦੇ ਵਿੱਚ ਤੁਸੀਂ ਸਾਰਾ ਕੰਮ ਡੁਪਲੀਕੇਟ ਵੀ ਹੋ ਜਾਂਦੇ ਆ ਅਤੇ ਹਰ ਕੰਮ ਜਿਹੜੇ ਆ ਰੀਅਲ ਵੀ ਹੁੰਦੇ ਆ। ਇਹਦੇ ਉੱਤੇ ਤੁਹਾਨੂੰ ਕਾਫੀ ਜ਼ਿਆਦਾ ਗੌਰ ਕਰਨ ਦੀ ਲੋੜ ਹੈ ਕਿਉਂਕਿ ਇਹ ਜਿਹੜਾ ਹੈ ਜੀ ਕੋਈ ਇੱਕ ਨੋਰਮਲ ਚੀਜ਼ਾਂ ਨਹੀਂ ਹੈਗੀਆਂ। ਕਾਫੀ ਜਿਹੜੀ ਪ੍ਰੋਬਲਮ ਸਾਹਮਣੇ ਦੇਖਣ ਨੂੰ ਮਿਲ ਰਹੀ ਆ ਉਹ ਇਹ ਹੈ ਵੀ ਇਸ ਵਕਤ ਜਿਹੜੇ ਇਹ ਜਿਹੜੇ ਟੈਸਟ ਆ ਜੀ A1 ਲੈਵਲ ਦੇ A2 ਲੈਵਲ ਦੇ ਜਿਹੜੇ B1 ਲੈਵਲ ਦੇ ਟੈਸਟ ਆ ਇਹ ਜਿਹੜੇ ਆ ਫੇਕ ਲੋਕ ਜਿਹੜੇ ਆ ਪੈਸੇ ਦੇ ਕੇ ਵੀ ਖਰੀਦ ਰਹੇ ਆ ਕਿ ਜਿਹਨਾਂ ਲੋਕਾਂ ਦੇ ਕੋਲ ਬੋਲੀ ਦਾ ਸਰਟੀਫਿਕੇਟ ਕਲੀਅਰ ਨਹੀਂ ਹੁੰਦੇ ਉਹ ਜਿਹੜੇ ਆ ਜੀ ਪੈਸੇ ਦੇ ਕੇ ਇਹ ਕੰਮ ਕਰਦੇ ਆ। ਪਰ ਅਸੀਂ ਕਿਸੇ ਨੂੰ ਵੀ ਸਲਾਹ ਨਹੀਂ ਦੇ ਰਹੇ ਵੀ ਕੋਈ ਬੰਦਾ ਪੈਸੇ ਲੈ ਕੇ ਇਹ ਕੰਮ ਕਰੇ ਕਿਉਂਕਿ ਜਦੋਂ ਤੁਸੀਂ ਇਹ ਟੈਸਟ ਆਪਣਾ ਲੈਂਦੇ ਹਾਂ ਤੁਹਾਨੂੰ ਕੁਛ ਤੁਰੇ ਤੋਂ ਜਿਹੜਾ ਆ ਜੀ ਉਹ ਤੁਹਾਨੂੰ ਅਪੁਆਇੰਟਮੈਂਟ ਦੇ ਦਿੰਦੇ ਆ। ਤੁਹਾਨੂੰ ਪਹਿਲਾਂ ਕਲਾਸਿਸ ਲਗਾਉਣੀਆਂ ਪੈਂਦੀਆਂ ਇਹਦੇ ਬਾਰੇ ਸਾਨੂੰ ਸਕੂਲ ਲਗਾਉਣਾ ਪੈਂਦਾ ਉੱਥੇ ਕੁਛ ਇੱਕ ਟਾਈਮ ਦੇ ਘੰਟੇ ਹੁੰਦੇ ਤੁਹਾਨੂੰ ਇੰਨੇ ਘੰਟੇ ਆਪਣੇ ਲਗਾਉਣੇ ਪੈਣੇ ਆ ਸਕੂਲ ਦੇ ਵਿੱਚ ਜਾ ਕੇ ਉਸ ਤੋਂ ਬਾਅਦ ਤੁਹਾਡਾ ਫਿਰ ਟੈਸਟ ਹੁੰਦਾ ਆ। ਇਹ ਹੈਗਾ ਲੀਗਲ ਤਰੀਕਾ। ਇਸ ਤੋਂ ਇਲਾਵਾ ਇਲੀਗਲ ਤਰੀਕਾ ਇਹ ਹੈ ਵੀ ਤੁਸੀਂ ਜਿਹੜਾ ਔਨਲਾਈਨ ਕਿਸੇ ਨੂੰ ਪੈਸੇ ਦੇ ਦਿਓ ਕਿਸੇ ਵੈਬਸਾਈਟ 'ਤੇ ਜਾ ਕੇ ਜਾਂ ਤੁਸੀਂ ਔਨਲਾਈਨ ਕਿਸੇ ਬੰਦੇ ਨੂੰ ਕੰਮ ਕਰਾ ਲਓ ਤੁਸੀਂ ਥੋੜ੍ਹੇ ਬਹੁਤੇ ਉਹਨੂੰ ਪੈਸੇ ਦੇ ਕੇ ਆਪਣਾ ਇਲੀਗਲ ਤੌਰ 'ਤੇ ਆਪਣਾ ਸਰਟੀਫਿਕੇਟ ਲੈ ਸਕਦੇ ਹਾਂ। ਕਿਸੇ ਸਾਈਟ ਦੇ ਵਿੱਚ ਜੇਕਰ ਆਪਾਂ ਸਾਊਥ ਦੀ ਗੱਲ ਕਰੀਏ ਤਾਂ 30-40-50 ਯੂਰੋ ਦੇ ਵਿੱਚ ਵੀ ਤੁਹਾਨੂੰ ਸਰਟੀਫਿਕੇਟ ਮਿਲ ਜਾਂਦਾ। ਡਿਪੈਂਡ ਕਰ ਤੁਸੀਂ ਕਿਹੜੀ ਸਾਈਟ ਉੱਤੋਂ ਬਣਾ ਰਹੇ ਹਾਂ, ਕਿਸੇ ਪਾਸੇ 80 ਦਾ 70 ਦਾ ਇੱਦਾਂ ਜਿਹੜਾ ਤੁਹਾਨੂੰ ਸਰਟੀਫਿਕੇਟ ਹੈ ਮਿਲ ਜਾਂਦਾ ਆ। ਅਤੇ ਵੀਰੋ ਜਿਹੜੀ ਨਵੀਂ ਇਨਫੋਰਮੇਸ਼ਨ ਉਹ ਇਹੀ ਹੈ ਵੀ ਜਿਹੜੀਆਂ ਤੁਸੀਂ ਵੈਬਸਾਈਟਾਂ ਦੇ ਉੱਤੋਂ ਆਪਣੇ ਪੈਸੇ ਦੇ ਕੇ ਉਹਨਾਂ ਦੇ ਕੋਲੋਂ ਤੁਸੀਂ ਚੀਜ਼ਾਂ ਲੈ ਰਹੇ ਹਾਂ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਇਲੀਗਲ ਤੌਰ 'ਤੇ ਕੰਮ ਕਰਾ ਰਹੇ ਹਾਂ। ਕਿਉਂਕਿ ਜੇਕਰ ਤੁਸੀਂ ਟੈਸਟ ਨਹੀਂ ਦਿੱਤਾ ਆਪ ਫਿਜ਼ੀਕਲ ਤੌਰ 'ਤੇ ਇਹਦਾ ਮਤਲਬ ਤੁਸੀਂ ਜਿਹੜੇ ਆ ਆਪਣੀ ਵੈਬਸਾਈਟ ਤੋਂ ਪੈਸੇ ਦੇ ਕੇ ਖਰੀਦਿਆ ਟੈਸਟ। ਅਤੇ ਜਿਹੜੀ ਨਵੀਂ ਇਨਫੋਰਮੇਸ਼ਨ ਆਈ ਆ ਹੁਣ ਸਰਕਾਰ ਦਾ ਕਹਿਣਾ ਇਹ ਹੈ ਵੀ ਜਿਹੜੀਆਂ ਵੈਬਸਾਈਟਸ ਜਿਹੜੀਆਂ ਜਿਹਨਾਂ ਦੇ ਉੱਤੇ ਛਾਪੇਮਾਰੀ ਜਿਹੜੀ ਆ ਸਰਕਾਰ ਨੇ ਸ਼ੁਰੂ ਕਰ ਦਿੱਤੀ ਆ। ਜਿਹਦੇ ਬਾਰੇ ਆਪਾਂ ਜਾਣੀ ਕੱਲ੍ਹ ਸ਼ਾਮ ਦੀ ਵੀਡੀਓ ਸੀ ਉਹਦੇ ਵਿੱਚ ਵੀ ਗੱਲਬਾਤ ਪਹਿਲਾਂ ਕਰਕੇ ਹਟੇ ਹਾਂ ਵੀ ਔਨਲਾਈਨ ਜਿਹੜਾ ਆ ਪੁਲਿਸ ਸਾਰਾ ਕੁਛ ਜਿਹੜਾ ਕੰਟਰੋਲ ਕਰ ਰਹੀ ਆ। ਅਤੇ ਇਸ ਕਰਕੇ ਵੀਰੋ ਨਵੀਂ ਇਨਫੋਰਮੇਸ਼ਨ ਇਹੀ ਆ, ਜਿਹੜੇ ਅਲਰਟ ਹੈ ਸਾਰਿਆਂ ਨੂੰ ਇਹੀ ਹੈ ਸਾਡੇ ਵੱਲੋਂ ਵੀ ਜਿੰਨੇ ਵੀ ਆਪਣੇ ਵੀਰਾਂ ਨੇ ਕਿਸੇ ਤਰੀਕੇ ਦੇ ਨਾਲ ਵੀ ਤੁਸੀਂ ਜਿਹੜੇ ਜੇਕਰ ਉਹ ਸਰਟੀਫਿਕੇਟ ਖਰੀਦਿਆ ਉਹ B1 ਦਾ ਹੋਵੇ ਜਾਂ A2 ਦਾ ਹੋਵੇ ਸਟੂਡੈਂਟ ਵਾਸਤੇ ਤੁਸੀਂ ਜੇਕਰ ਲਏ ਆ ਅਤੇ ਉਸ ਦਾ ਜਿਹੜਾ ਖੁਲਾਸਾ ਆਪ ਹੀ ਕਰ ਲਿਓ। ਕਿਉਂਕਿ ਵੀਰੋ ਜੇਕਰ ਉਸ ਸਾਈਟਸ ਦੇ ਉੱਤੇ ਜੇਕਰ ਸਰਕਾਰ ਫੜ ਲੈਂਦੀ ਉਹਨਾਂ ਨੂੰ ਤਾਂ ਤੁਹਾਡੇ ਨਾਮ ਵੀ ਵਿੱਚ ਬੋਲਣੇ ਆ ਸਾਰਿਆਂ ਦੇ ਜਿਨ੍ਹਾਂ ਜਿਨ੍ਹਾਂ ਨੇ ਇਲੀਗਲ ਤੌਰ ਦੇ ਉੱਤੇ ਆਪਣੀਆਂ ਜਿਹੜੀਆਂ ਆ ਸਜੋਰਨੋ ਦੇ ਪੇਪਰ ਜਿਹੜੇ ਆ ਬਣਾਏ ਆ A2 ਦਾ ਸਰਟੀਫਿਕੇਟ ਉਹਨਾਂ ਨੇ ਲਿਆ ਆ। ਸੋ ਇਸ ਕਰਕੇ ਕਿਉਂਕਿ ਇਹ ਇੰਪੋਰਟੈਂਟ ਜਾਣਕਾਰੀ ਆ ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਆਪਣਾ ਵੀਰ ਜਿਹੜਾ ਇਹਦੇ ਵਿੱਚ ਫਸ ਜਾਵੇ। ਸੋ ਇਸ ਕਰਕੇ ਜੇਕਰ ਕੋਈ ਇੱਦਾਂ ਦਾ ਕੰਮ ਪਹਿਲਾਂ ਤਾਂ ਕਰਨਾ ਨਹੀਂ ਚਾਹੀਦਾ ਕਿਸੇ ਨੂੰ ਵੀ ਜੇਕਰ ਕੋਈ ਆਪਣਾ ਵੀਰ ਸੋਚ ਰਿਹਾ ਇਹ ਕੰਮ ਕਰਨ ਦਾ, ਕਿਉਂਕਿ ਮੁੜ ਕੇ ਬਾਈ ਚਾਂਸ ਜੇਕਰ ਸਰਕਾਰ ਜੇ ਲੱਭ ਲਵੇ ਅਤੇ ਫਿਰ ਜਿਹੜਾ ਮੁਸ਼ਕਲ ਤੁਹਾਡੇ ਵਾਸਤੇ ਵੱਧ ਜਾਣੀ ਹੈ, ਤੁਹਾਡੇ ਉੱਤੇ ਜਿਹੜੇ ਕੇਸ ਜਿਹੜਾ ਆ ਪੈ ਸਕਦਾ ਵੀ ਤੁਸੀਂ ਸਰਕਾਰ ਦੇ ਨਾਲ ਇਲੀਗਲ ਤੌਰ 'ਤੇ ਆਹ ਕੰਮ ਜਿਹੜਾ ਕਰਾਇਆ ਆ। ਸੋ ਇਹ ਜਿਹੜਾ ਛੋਟੀ ਜਿਹੀ ਇਨਫੋਰਮੇਸ਼ਨ ਆ ਆਪਣੀ ਜਿਹੜੀ ਕਿ ਆਪਣੇ ਵੀਰਾਂ ਨੂੰ ਜਿਹੜੀ ਦੱਸਣੀ ਜ਼ਰੂਰੀ ਆ। ਅਤੇ ਬਾਕੀ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਜੀ ਹੋਰ ਅਪਡੇਟਸ ਦੀ। ਇੱਕ ਹੋਰ ਇਨਫੋਰਮੇਸ਼ਨ ਆ ਰਹੀ ਜਿਹੜੀ ਕਿ ਆਪਣੀ UK ਤੋਂ ਆ। UK ਦੇ ਵਿੱਚ ਜਿਹੜੀ ਤੀਜੀ ਡੋਜ਼ ਹੈ ਜੀ ਵੈਕਸੀਨ ਦੀ ਉਹਦੇ ਵਾਸਤੇ ਲੋਕਾਂ ਨੂੰ ਜਿਹੜਾ ਇਨਵਾਈਟ ਕਰ ਲਿਆ ਗਿਆ ਆ। ਤਕਰੀਬਨ ਅਗਲੇ ਵੀਕ ਤੋਂ 15 ਲੱਖ ਜਿਹੜੇ ਇੰਗਲਿਸ਼ ਲੋਕ ਆ ਜਿਹਨਾਂ ਨੂੰ ਇਨਵੀਟੇਸ਼ਨ ਜਿਹੜੀ ਸਰਕਾਰ ਦੇ ਵੱਲੋਂ ਭੇਜ ਦਿੱਤੀ ਗਈ ਆ ਵੀ ਤੁਸੀਂ ਆਪਣੇ ਆ ਕੇ ਵੈਕਸੀਨ ਜਿਹੜਾ ਆ ਜੀ ਲਗਵਾ ਲਓ। ਇਹ ਜਿਹੜਾ ਵੈਕਸੀਨ ਆ ਇਹਨੂੰ ਬੂਸਟਰ ਦਾ ਨਾਮ ਦਿੱਤਾ ਗਿਆ ਆ ਅਤੇ ਜਿਨ੍ਹਾਂ ਦੀ ਉਮਰ 50 ਸਾਲ ਤੋਂ ਵੱਧ ਆ ਅਤੇ ਜਿਹੜੇ ਓਪਰਾਟੋਰੀ ਸੈਨੀਟਾਰੀ ਆ ਜਾਂ ਜਿਨ੍ਹਾਂ ਦੇ ਜਿਹੜੇ ਪਰਸੋਨੇ ਫਰਾਜੀ ਲਈ ਜਿਨ੍ਹਾਂ ਦੀ ਉਮਰ 16 ਸਾਲ ਤੋਂ ਉੱਤੇ ਆ ਜਿਨ੍ਹਾਂ ਦੀ ਰਿਸਕ ਆ ਸਰੀਰ ਨੂੰ, ਉਹਨਾਂ ਵਾਸਤੇ ਇਹ ਜਿਹੜੇ ਆ ਵੈਕਸੀਨ ਦੀ ਤੀਜੀ ਡੋਜ਼ ਜਿਹਨੂੰ ਆਪਾਂ ਬੂਸਟਰ ਕਹਿ ਦਿੰਦੇ ਹਾਂ ਉਹ ਜਿਹੜੇ ਲਗਾਉਣ ਦਾ ਫੈਸਲਾ ਸਰਕਾਰ ਨੇ ਲੈ ਲਿਆ ਹੈ ਅਤੇ ਹੁਣ ਉਹਨਾਂ ਦੀ ਵੈਕਸੀਨ ਜਿਹੜੀ ਲੱਗਣੀ ਸਟਾਰਟ ਹੋ ਜਾਣੀ ਆ। ਇਸ ਤੋਂ ਬਾਅਦ ਗੱਲ ਕਰੀਏ ਇੱਕ ਹੋਰ ਇੰਪੋਰਟੈਂਟ ਅਪਡੇਟ ਜਿਹੜੀ ਕਿ ਗ੍ਰੀਨ ਪਾਸ ਤੋਂ ਆ। ਜੁਰਜੇਤੀ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਹੈ ਵੀ ਜਿਹੜੇ ਗ੍ਰੀਨ ਪਾਸ ਹੈ ਜਿਹਨੂੰ ਅਸੀਂ ਇਹਨੂੰ ਹੋਰ ਐਕਸਟੈਂਡ ਕਰ ਰਹੇ ਹਾਂ ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈਗਾ ਵੀ ਅਸੀਂ ਲੋਕਾਂ ਦੀ ਲਿਬਰਤਾ ਜਿਹੜੀ ਹੈ ਜੀ ਉਹਨੂੰ ਰੋਕ ਰਹੇ ਹਾਂ। ਅਸੀਂ ਤਾਂ ਲੋਕਾਂ ਦੀ ਲਿਬਰਤਾ ਜਿਹੜੀ ਲੋਕਾਂ ਦੀ ਆਜ਼ਾਦੀ ਉਹਨੂੰ ਹੋਰ ਜਿਹੜਾ ਖੋਲ੍ਹ ਰਹੇ ਹਾਂ, ਖੋਲ੍ਹ ਦੇ ਰਹੇ ਹਾਂ ਲੋਕਾਂ ਨੂੰ ਤਾਂ ਕਿ ਉਹ ਗ੍ਰੀਨ ਪਾਸ ਨੂੰ ਲੈ ਕੇ ਹਰ ਪਾਸੇ ਜਿਹੜਾ ਆਪਣਾ ਘੁੰਮ ਫਿਰ ਸਕਣ। ਸੋ ਇਹ ਇਨਫੋਰਮੇਸ਼ਨ ਜਿਹੜੀ ਹੈ ਜੁਰਜੇਤੀ ਦੇ ਵੱਲੋਂ ਮਿਨਿਸਟਰ ਜਿਹੜੇ ਉਹਨਾਂ ਵੱਲੋਂ ਦਿੱਤੀ ਗਈ ਅੱਜ। ਉਹਨਾਂ ਨੇ ਕਿਹਾ ਵੀ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਗੀ, ਇਹਦੇ ਵਿੱਚ ਕੋਈ ਵੀ ਐਸੀ ਪ੍ਰੋਬਲਮ ਜਿਹੜੀ ਨਹੀਂ ਗੀ। ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਚਾਹ ਰਹੇ ਵੀ ਇਟਲੀ ਵਿੱਚ ਜਿਹੜਾ ਦੁਬਾਰਾ ਰਿਸਕ ਜਿਹੜਾ ਦੁਬਾਰਾ ਤੋਂ ਵਧੇ, ਇਸ ਕਰਕੇ ਅਸੀਂ ਜਿਹੜਾ ਆ ਜਿਹੜਾ ਵੀ ਸਟੈਪ ਲਵਾਂਗੇ ਉਹ ਸਟੈਪ ਲੋਕਾਂ ਦੀ ਭਲਾਈ ਵਾਸਤੇ ਹੋਣਾ ਆ ਅਤੇ ਬਿਮਾਰੀ ਨੂੰ ਦੇਖ ਕੇ ਹੀ ਲੈਣਾ ਆ। ਅਤੇ ਬਾਕੀ ਇਹ ਸੀਗੀਆਂ ਆਪਣੀਆਂ ਅੱਜ ਦੀਆਂ ਖਬਰਾਂ। ਇਸ ਤੋਂ ਇਲਾਵਾ ਬਾਕੀ ਇੱਕ ਅਲਰਟ ਸਾਰਿਆਂ ਨੂੰ ਫਿਰ ਦੁਬਾਰਾ ਤੋਂ ਆ ਵੀ ਤੁਸੀਂ ਜੇਕਰ ਵੀਰੋ ਆਪਣਾ ਕੋਈ ਵੀ ਔਨਲਾਈਨ ਤਰੀਕੇ ਦੇ ਨਾਲ ਕੰਮ ਕਰਾ ਰਹੇ ਹਾਂ ਅਤੇ ਕਿਰਪਾ ਕਰਕੇ ਆਪਣਾ ਕੰਮ ਜਿਹੜਾ ਹੈ ਜੀ ਉਹ ਲੀਗਲ ਤਰੀਕੇ ਦੇ ਨਾਲ ਕਰਾਵੋ। ਇਲੀਗਲ ਤਰੀਕੇ ਦੇ ਨਾਲ ਆਪਣਾ ਕੰਮ ਜਿਹੜਾ ਕੋਈ ਵੀ ਨਾ ਕਰੋ, ਫਿਰ ਉਹ ਚਾਹੇ ਕਿਸੇ ਵੀ ਤਰੀਕੇ ਦਾ ਕੰਮ ਆ। ਕਿਉਂਕਿ ਜੇਕਰ ਤੁਸੀਂ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ A2 ਸਰਟੀਫਿਕੇਟ ਲੈ ਰਹੇ ਹਾਂ ਅਤੇ ਤੁਹਾਨੂੰ ਕੋਈ ਆਹ ਪ੍ਰੋਬਲਮ ਆ ਜਾਣੀ ਆ, ਹੋ ਸਕਦਾ ਤੁਹਾਨੂੰ ਨਾ ਵੀ ਪ੍ਰੋਬਲਮ ਪਵੇ, ਪਰ ਤੁਸੀਂ ਜੇਕਰ ਹੋਰ ਵੀ ਕੋਈ ਕੰਮ ਕਰ ਰਹੇ ਹਾਂ ਕਿਸੇ ਵੀ ਵਕਤ ਜੇਕਰ ਕਿਤੇ ਛਾਪਾਮਾਰੀ ਹੋ ਜਾਵੇ ਉਸ ਵਕਤ ਫਿਰ ਤੁਹਾਡੀ ਪ੍ਰੋਬਲਮ ਜਿਹੜੀ ਆ ਵੱਧ ਸਕਦੀ ਆ।
ਸੋ ਬਾਕੀ ਸ਼ਾਮਾਂ ਦਾ ਵੀਰੋ ਜੇਕਰ ਸਾਡੀ ਵੀਡੀਓ ਕੋਈ ਅੱਜ ਅਪਲੋਡ ਨਹੀਂ ਹੋਈ ਤੇ ਅੱਜ ਦੀ ਜਿਹੜੀ ਵੀਡੀਓ ਹੈ ਸ਼ਾਇਦ ਨਾ ਆਵੇ, ਜੇਕਰ ਅਪਲੋਡ ਹੋ ਗਈ ਤਾਂ ਤੁਹਾਨੂੰ ਆਪਾਂ ਜਿਹੜੀ ਸ਼ਾਮ ਦੀ ਅਪਡੇਟਸ ਜਿਹੜੀਆਂ ਦੇ ਦੇਵਾਂਗੇ। ਸੋ ਇਹ ਸੀਗੀਆਂ ਜੀ ਆਪਣੀ ਅੱਜ ਦੀਆਂ ਕੁਝ ਨਵੀਆਂ ਅਪਡੇਟਸ, ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਵੀਡੀਓ ਦੇਖਣ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।